संगरूर के कस्बा लौंगोवाल में एक दर्दनाक हादसे में 4 स्कूली बच्चों की जान चली गई। हादसा उस समय हुआ जब स्कूल वैन छुट्टी के बाद बच्चों को घर छोड़ने के लिए जा रही थी कि वैन के नीचे अचानक आग लग गई। आग लगने से 4 बच्चों की मौके पर ही जलने से मौत हो गई, जबकि बाकी 8 बच्चों को आसपास के खेतों में काम करने वाले लोगों ने बड़ी मुश्किल से बचाया। अब लोगों का गुस्सा खूब सामने आ रहा है और लोग वैन को वहां से ले जाने नहीं दे रहे। लोगों का यही कहना कि पहले पुलिस कार्रवाई करे, हादसे में वैन बुरी तरह जलकर राख हो गई और प्रशासनिक और पुलिस अधिकारी मौके पर पहुंच चुके हैं। बेरो फिर अचानक न्यूज। सतनाम सिंह जी। सतनाम सिंह जी, किवें हादसा वापरिया? ਇਹ ਜੀ ਸਿਮਰਨ ਪਬਲਿਕ ਸਕੂਲ ਆ ਜੋ ਕਿ 4-5 ਸਾਲਾਂ ਤੋਂ ਚੱਲ ਰਿਹਾ, ਜੋ ਕਿ ਪਹਿਲਾਂ ਲੌਂਗਵਾਲ ਦੇ ਵਿੱਚ ਚੱਲਦਾ ਸੀ। ਇਸ ਸਾਲ ਦੇ ਵਿੱਚ ਇਹਨਾਂ ਨੇ ਆਪਣੀ ਹੀ ਪ੍ਰੋਪਰਟੀ ਲੈ ਕੇ ਜੋ ਸਕੂਲ ਹੈ ਲੌਂਗਵਾਲ ਪਿੰਡੀ ਰੋਡ ਦੇ ਉੱਤੇ ਸ਼ਿਫਟ ਕੀਤਾ ਸੀ। ਇਹਨਾਂ ਨੇ ਇਹ ਜੇ ਸਕੂਲ ਦੇ ਵਿੱਚ ਬੱਚਿਆਂ ਨੂੰ ਆਉਣ ਜਾਣ ਲਈ ਜੋ ਟਰਾਂਸਪੋਰਟ ਦਾ ਪ੍ਰਬੰਧ ਕੀਤਾ ਸੀ, ਇਹਨਾਂ ਕੋਲ ਇੱਕ ਬੱਸ ਪਹਿਲਾਂ ਦੀ ਅਤੇ ਜਿਹੜੀ ਬੱਸ ਮਿੰਨੀ ਵੈਨ ਨੂੰ ਮਿੰਨੀ ਨੂੰ ਅੱਗ ਲੱਗੀ ਹੈ, ਇਹ ਰਾਤ ਹੀ ਸਕੂਲ ਵਾਲੇ ਨੇ ਪ੍ਰਸ਼ਾਸਨ ਨੇ ਖਰੀਦ ਕੇ ਲਿਆਂਦੀ ਸੀ। ਇਹਨਾਂ ਨੂੰ ਛੁੱਟੀ ਹੋਣ ਤੋਂ ਬਾਅਦ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ ਤਾਂ ਇਹ ਕੋਈ ਤਕਨੀਕੀ ਪ੍ਰੋਬਲਮ ਆਉਣ ਦੇ ਕਾਰਨ ਇਸ ਮਿੰਨੀ ਵੈਨ ਨੂੰ ਅੱਗ ਲੱਗ ਗਈ, ਜਿਸ ਦੇ ਵਿੱਚ 12 ਬੱਚੇ ਦੀ ਅੱਗ ਦੇ ਜਦੋਂ ਅੱਗ ਲੱਗੀ ਡਰਾਈਵਰ ਨੇ ਰੌਲਾ ਪਾਇਆ ਤਾਂ ਖੇਤਾਂ ਦੇ ਵਿੱਚੋਂ ਭੱਜ ਕੇ ਸਾਰੇ ਆਏ ਤਾਂ ਇਹਦੇ ਸ਼ੀਸ਼ੇ ਤੋੜ ਕੇ ਟਾਕੀਆਂ ਖੋਲ੍ਹ ਕੇ ਤਾਂ 8 ਬੱਚੇ ਜਿਹੜੇ ਦੀ ਉਹ ਝੁਲਸੇ ਕੁਛ ਬਾਹਰ ਕੱਢ ਲਏ ਅਤੇ 4 ਬੱਚੇ ਬਿਲਕੁਲ ਬੁਰੀ ਤਰ੍ਹਾਂ ਜਲ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇੱਕੋ ਪਰਿਵਾਰ ਦੇ 2 ਬੱਚੇ ਦੀ ਜੋ ਕਿ ਇੱਕੋ ਪਰਿਵਾਰ ਦੇ 2 ਬੱਚੇ ਬਿਲਕੁਲ ਖਤਮ ਹੋ ਚੁੱਕੇ ਨੇ। ਠੀਕ ਹੈ ਜੀ, ਅਤੇ ਅਸੀਂ ਪ੍ਰਸ਼ਾਸਨ ਨੂੰ ਤੋਂ ਮੰਗ ਚਾਹੁੰਦੇ ਹਾਂ ਵੀ ਜਿੰਨੇ ਵੀ ਲੌਂਗਵਾਲ ਦੇ ਵਿੱਚ ਪ੍ਰਾਈਵੇਟ ਸਕੂਲ ਚੱਲਦੇ ਨੇ ਉਹਨਾਂ ਦੇ ਇਕੱਲੇ ਇਕੱਲੇ ਪ੍ਰਾਈਵੇਟ ਟਰਾਂਸਪੋਰਟ ਦੀ ਚੈਕਿੰਗ ਹੋਣੀ ਚਾਹੀਦੀ ਹੈ। ਕਿੰਨੀਆਂ ਪੁਰਾਣੀਆਂ ਬੱਸਾਂ ਜੋ ਕਿ ਅੱਜ ਦੀਆਂ ਨਹੀਂ ਹੈ, ਕਈ ਸਾਲਾਂ ਤੁਸੀਂ ਦੇਖਦੇ ਆਉਂਦੇ ਹਾਂ ਕਿ ਕੋਈ 20,000 ਦੀ ਵੈਨ ਲਿਆਉਂਦਾ, ਕੋਈ 1,00,000 ਦੀ ਵੈਨ ਲਿਆਉਂਦਾ, ਜਿਨ੍ਹਾਂ ਸਕੂਲਾਂ ਦੇ ਵਿੱਚ ਬੱਚੇ ਬਹੁਤ ਹੀ ਜ਼ਿਆਦਾ ਹਾਈ ਫੀਸਾਂ ਲੈ ਕੇ ਇਹ ਐਡਮਿਸ਼ਨਾਂ ਕਰਵਾਉਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਲੌਂਗਵਾਲ ਵੱਲੋਂ ਵੀ ਇਹ ਸਾਰੀਆਂ ਬੱਸਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ ਵੀ ਕਿਸ ਬੱਸ ਕਿਹੜੇ ਮਾਡਲ ਦੀ ਹੈ। ਹਰਦੀਪ ਸਿੰਘ ਜੀ, ਤੁਸੀਂ ਹਾਦਸਾ ਸਰ ਮੈਂ ਲੌਂਗੋਵਾਲ ਤੋਂ ਜਾ ਰਿਹਾ ਸੀ, ਪਿੰਡ ਭੂਰਿਆ ਮੇਰਾ, ਇਹ ਰੋਡ 'ਤੇ ਸਕੂਲ, ਇੱਧਰੋਂ ਇਹ ਵੈਨ ਆ ਰਹੀ ਸੀ। ਇਹਨੂੰ ਤਕਰੀਬਨ ਇਹ 35-40 ਕਰਮ ਲਾ ਲਓ 150-200 ਫੁੱਟ ਤੋਂ ਨਾ ਇਹ ਅੱਗ ਲੱਗੀ ਆ ਰਹੀ ਸੀ ਥੱਲੋਂ। ਮੈਂ ਇਹਨੂੰ ਮੂਹਰਲੇ ਪਾਸੋਂ ਹੱਥ ਵੀ ਦਿੱਤਾ ਵੀ ਅੱਗ ਲੱਗਿਆ ਰਹੀ ਆ, ਡਰਾਈਵਰ ਨੂੰ ਕੋਈ ਪਤਾ ਨਹੀਂ ਲੱਗਿਆ ਸੀ। ਅਤੇ ਮਗਰੋਂ ਕੁਛ ਮੁੰਡੇ ਮਗਰੋਂ ਭੱਜੇ ਆਉਂਦੇ ਅਤੇ ਉਹ ਜਿਹੜੇ ਟਰਾਲੀ 'ਤੇ ਜਾ ਰਹੇ ਤੇ ਉਹ ਸਮਾਨ ਲੈ ਕੇ ਬੋਰ ਦਾ, ਅਸੀਂ 3-4 ਕੁ ਜਣੇ ਤੇ ਅਸੀਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰੀ ਆ ਭਾਈ, ਖੱਬੀ ਟਾਕੀ ਖੋਲ੍ਹ ਕੇ ਅਸੀਂ ਕੁਛ ਜਵਾਬ ਕੱਢੇ ਨੇ 7-8। ਜਿਹੜੀ ਉਹ ਦੂਈ ਟਾਕੀ ਹੱਥੋਂ ਨਹੀਂ ਖੁੱਲੀ, ਉਹਦੇ ਵੀ ਇੱਕ ਜਵਾਬ ਕੱਢਿਆ ਅਸੀਂ ਸ਼ੀਸ਼ਾ ਤੋੜ ਕੇ, ਅਤੇ ਅੱਗ ਸਾਨੂੰ 1.5 ਸੈਕਿੰਡ 'ਚ ਅੱਗ ਚੜ੍ਹ ਗਈ। ਇਹ ਬਿਲਕੁਲ ਅਣਗਹਿਲੀ ਹੈਗੀ, ਥੱਲੋਂ ਅੱਗ ਲੱਗੀ ਹੋਈ ਜਿਹੜੀ ਇਹ ਪੂਰੀ ਭੱਖੀ ਆ ਰਹੀ ਸੀ ਥੱਲੋਂ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਕੋਈ ਮੰਗ ਸਰ ਇਹੀ ਕਰਦੇ ਮੈਂ, ਇਹ ਟਰਾਂਸਪੋਰਟ ਪੁਰਾਣੀਆਂ ਗੱਡੀਆਂ ਨੂੰ ਤਾਂ ਰੋਕ ਲਾਈ ਜਾਵੇ, ਵਿੱਚੋਂ ਚੰਗੇ ਸਕੂਲ ਦੇ ਕੋਈ ਫੀਸਾਂ ਲੈਂਦੇ ਨੇ ਇਹ, ਚੰਗੇ ਡਰਾਈਵਰ ਰੱਖਣੇ ਚਾਹੀਦੇ, ਡਰਾਈਵਰ ਕੀ ਬਾਕੀ ਗੱਡੀਆਂ ਵਧੀਆ ਹੋਣੀਆਂ ਚਾਹੀਦੀਆਂ ਨਵੀਆਂ। ਇਹ ਕਿਤੇ ਨਾ ਤੇ ਅੱਗ ਲੱਗੀ ਆ, ਸਪਾਰਕ ਹੋਈ ਜਾਂ ਕੁਛ ਵੀ ਲੱਗਿਆ? ਇਹ ਗੱਡੀ ਪੈਟਰੋਲ ਤੇ ਸੀ ਜਾਂ ਗੈਸ? ਇਹ ਪੈਟਰੋਲ ਤੇ ਜੀ, ਪੈਟਰੋਲ ਤੇ ਗੱਡੀ ਦੇਖੀ ਹੈ। ਕਬਰੀ